رحمان الرحیم السلام علیکم ناظرین پروگرام پنجابی ترکہ چ خوش آمدید میں حیدر حیات خان تے ویڈیو انچ میرے نال موجود نے نواب خاص بخش خان باروزئی صاحب سابق وزیر اعلی نے بلوچستان دے تے اج کل کراچی چ مقیم نے کراچی چ رہ رہے نے پچھلے کچھ عرصے تو تے جڑی پاکستان دے نیشنل پولیٹکس ہو تو بابا عرصے تو بڑا کینلی ابزرو کرتے نے لیکن اج کل جڑے معاملات نے انہوں تو لکھ بھی رہے نے ابزرو بھی کر رہے نے تے اج انہاں دی جڑی رائے ہے وہ جاننا کہ کچھ جلسے پاکستان مسلم لیگ نون دے جڑے پارلیمنٹیرینز نے یا سینئر لیڈرز نے جڑے اتھے جلسہ گاہ موجود سن او تھوڑا دا انہاں دا جوش جذبہ ہور سی لیکن جدوں اتنی تعداد چ لوکی اکٹھے نہیں کر سکے جڑی انہاں دی ایکسپیکٹیشن سن گورنمنٹ بھی میرا خیال ہے کہ تھوڑی جی ایزی ہو گئی ہن پی ڈی ایم نو ایزی لے رہی ہے تاڈے خیال نال جڑا مومنٹم لاہور چ ہونا چاہیے سی وہ ہن نہیں نظر آیا ہن پی ڈی ایم دی نیکسٹ ایکٹیویٹیز کی ہون گیاں ایک تو پہلے تھوڑا جا تھوڑا ادھر تے دسو پھر اس تو بعد سینٹ الیکشنز تے گل کر جی ازے حضرت خان چے اس گل وچ تو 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 سادی کافی زیادہ وزن ہے چے مطلب بی بی مریم اپنی ابھی تقریر وچ ہمیشہ ہی کہتی سی کہ آر یا پار ہو سی ہاں جی ساڈی ایکسپیکٹیشنز اے سن کہ پنجاب اے لاہور اے لاہور کی گھر اے نون لیگ دا تو خام خودا اودا اوتا کی اس اودا اوتا واز زیادہ کی مخلوق اوسن ایک سن او پیچھے طاقت اسی پی ڈی ایم دے پینل تے لیکن مسئلہ اے ہویا کہ پی ڈی ایم دی ساری نیریٹو خراب ہو گئی ہے میں یہ کہہ رہا ہوں ہمیشہ کہ جلسہ ناکام نہیں سی جلسہ سی لیکن اوڈا وڈا جلسہ نہیں سی جنا انہیں دنیا نے کہا سی کہ بڑا جلسہ ہوگا اور یہ ہوگا اور وہ ہوگا وہ نہیں سی مطلب حکومت کا نیریٹو کہ بالکل ہی جلسہ ناکام سی میں ناکام بھی نہیں کہنا اس جلسے کو بس ایک جلسہ سی بہرحال بندے دا اکٹھا ہونا ایک پریشر بلڈ کردا ہے گورنمنٹ دے اوتے تہاڈے خیال نال گورنمنٹ نے جڑا پہلے پریشر لیا ہویا سی جڑی ہائپ کریئٹ کیتی اسی جلسے نے اسی ویکھیا کہ کیبنٹ دے اندر ریشفلنگ ہوئی بڑی میجر ریشفلنگ کیتی خان صاحب نے جلسے تو پہلے لیکن جلسے چ جڑی تعداد سی تہاڈے خیال نال تانوں نہیں لگدا کہ تعداد دے بعد گورنمنٹ تے پریشر تھوڑا کٹ گیا یا گورنمنٹ نو اے لگ رہا ہے کہ ہن انہاں تے پریشر اونا نہیں ہے جڑا جڑا جلسے تو پہلے ہائپ کریٹ ہوئی اس تے گورنمنٹ دی ایکسپیکٹیشن سی یقیناً گورنمنٹ دا بھی خیال اے ہو سی کہ مطلب مگر لاہور دے جلسہ بہت ہی زیادہ کامیاب ہو گیا تے زیادہ پریشر ہو سی لیکن پریشر فی الحال حکومت تے پھر بھی ہے کہ بابا مطلب اپوزیشن مطلب کچھ نہ کچھ کر سکتی ہے لیکن مسئلہ یہ کہ یار پارٹیاں پی ڈی ایم دی اے پی ڈی ایم دی اور لیکن یہ کہ مطلب پی ٹی ایم مائنس فی الحال 10 پارٹیاں اتحاد میں موجود ہیں لیکن مسئلہ یہ کہ مطلب پی ڈی ایم دی سیاست وقتی سیاست ہے ہر پارٹی چاہیں گی کہ میں اپنی گل کرا میں اپنے واسطے کچھ لیول پورے جلسے ایدر خان ایدر دے سارے جلسے ایوے ہی سن گجرا والا بھی ہاں جی تمام جلسے مطلب ہر لیڈر اپنے ہی مدہ آنے نے خواب خواب گن گانے اپنے اپنے لیڈر دے واسطے وہ ٹھیک ہے وہ انہاں دا مسئلہ ہے ساڈا کوئی مسئلہ نہیں ہے ٹھیک ہے نا لیکن یہ کہ مطلب انٹرنلی
ਇੱਕ ਸੋਚ ਇਹਨਾਂ ਦੀ ਨਹੀਂ ਹੈ, ਇਹਨਾਂ ਦੀ ਸੋਚ ਇਹ ਕਿ ਮਤਲਬ ਮੈਂ ਆਪਣੇ ਵਾਸਤੇ ਇੱਕ ਕਿਆ ਕਹਿੰਦੇ ਨੇ ਲੈਵਲ ਬਰਾਬਰ ਕਰਾਂ ਆਪਣੇ ਵਾਸਤੇ, ਔਰ ਦੂਜਾ ਵਾਸਤਾ ਇਹ ਕਿ ਇਹਨਾਂ ਦੇ ਹਰ ਹਰ ਜਲਸੇ ਵਿੱਚ ਇੱਕ ਕੰਟਰੋਵਰਸੀ ਖੜੀ ਹੁੰਦੀ ਹੈ। ਬਿਲਕੁਲ ਠੀਕ, ਬਿਲਕੁਲ। ਅੱਛਾ, ਥੋੜਾ ਜਿਹਾ ਗੱਲ ਕਰ ਲਈ ਸੈਨੇਟ ਦੇ ਇਲੈਕਸ਼ਨਸ ਦੀ, ਗਵਰਨਮੈਂਟ ਤੁਹਾਡੇ ਖਿਆਲ ਨਾਲ ਕਿਉਂ ਚਾਹ ਰਹੀ ਹੈ ਕਿ ਬਿਫੋਰ ਟਾਈਮ ਸੈਨੇਟ ਇਲੈਕਸ਼ਨਸ ਹੋਣ? ਕਿ ਗਵਰਨਮੈਂਟ ਨੂੰ ਆਇਆ ਗਵਰਨਮੈਂਟ ਨੂੰ ਲੱਗ ਰਿਹਾ ਕਿ ਮਾਰਚ ਤੱਕ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਗਵਰਨਮੈਂਟ ਵਾਸਤੇ ਪ੍ਰੋਬਲਮ ਹੋਏਗੀ ਤੇ ਗਵਰਨਮੈਂਟ ਉਸ ਲਈ ਪਹਿਲੇ ਇਲੈਕਸ਼ਨਸ ਕਰਵਾਉਣਾ ਚਾਹ ਰਹੀ ਹੈ, ਜਾਂ ਇੱਕ ਕੋਈ ਹੋਰ ਸੋਚ ਹੈ ਗਵਰਨਮੈਂਟ ਦੇ ਜ਼ਿਹਨ 'ਚ? ਕੀ ਸਮਝਦੇ ਹੋ ਤੁਸੀਂ, ਗਵਰਨਮੈਂਟ ਕਿਉਂ ਚਾਹ ਰਹੀ ਕਿ ਬਿਫੋਰ ਟਾਈਮ ਸੈਨੇਟ ਇਲੈਕਸ਼ਨਸ? ਮੇਰਾ ਖਿਆਲ ਇਹ ਹੈ ਦਰਖਣ ਕਿ ਮਤਲਬ ਗਵਰਨਮੈਂਟ ਦੇ ਉੱਥੇ ਕਾਫੀ ਟੈਂਸ਼ਨ ਪ੍ਰੈਸ਼ਰ ਹੈ, ਕਾਫੀ ਪ੍ਰੈਸ਼ਰ ਹੈ ਇੰਟਰਨਲ ਔਰ ਐਕਸਟਰਨਲ। ਇਸ ਦੀ ਵਜ੍ਹਾ ਇਹ ਹੈ ਕਿ ਮਤਲਬ ਗਵਰਨਮੈਂਟ ਚਾਹੁੰਦੀ ਹੈ ਕਿ ਪਹਿਲੇ ਇਲੈਕਸ਼ਨ ਹੋਣ, ਹਾਲਾਂਕਿ ਕੋਈ ਮਸਲਾ ਨਹੀਂ ਹੈ, ਐਵਰੀ ਪ੍ਰੋਸੈਸ ਹੈਜ਼ ਟੂ ਬੀ ਕਲੀਅਰ। ਇਹਨਾਂ ਦਾ ਸਿਸਟਮ ਜੋ ਹੈ ਉਹ ਬਿਲਕੁਲ ਹੀ ਬਰਾਬਰ ਨਹੀਂ ਹੈ, ਵਰਨਾ ਕੋਈ ਇੰਟਰਨਲ ਇੰਟਰਨਲ ਪ੍ਰੈਸ਼ਰ ਕਿਹੜਾ ਤੇ ਐਕਸਟਰਨਲ ਪ੍ਰੈਸ਼ਰ ਕਿਹੜਾ ਗਵਰਨਮੈਂਟ? ਮਤਲਬ ਮੇਰੇ ਕਿ ਆਉਂਦਾ ਰਹਿੰਦਾ ਹੈ ਕਿ ਮਤਲਬ ਨਵਾਜ਼ ਸ਼ਰੀਫ ਮੀਆਂ ਸਾਹਿਬ ਦੇ ਆਪਣੇ ਰਾਬਤੇ, ਮਤਲਬ ਇਹਨਾਂ ਨੂੰ ਸ਼ੈ ਮਿਲੀ ਹੋਈ ਹੈ ਕਿ ਤੁਸੀਂ ਇਵੇਂ ਕਰੋ ਇਵੇਂ ਕਰੋ ਤੇ ਇਵੇਂ ਹੋ ਜਾਏਗਾ। ਮਤਲਬ ਕੰਸਪੀਰੇਸੀ ਥਿਊਰੀਜ਼ ਪਾਕਿਸਤਾਨ ਦੇ ਵਿੱਚ ਮਾਲੂਮ ਹੈ, ਹਮੇਸ਼ਾ ਇਹ ਕੰਮ ਕਰਦੀ ਰਹਿੰਦੀ ਨੇ, ਠੀਕ ਹੈ ਨਾ ਜੀ। ਇੱਥੇ ਵੀ ਮੇਰਾ ਖਿਆਲ ਹੈ ਕਿ ਕੰਸਪੀਰੇਸੀ ਥਿਊਰੀਜ਼ ਹਨ, ਤੋ ਸ਼ਾਇਦ ਗਵਰਨਮੈਂਟ ਚਾਹੁੰਦੀ ਹੈ ਕਿ ਮਤਲਬ ਇਹ ਤੋਂ ਅਵਲ ਕਿ ਮੈਂ ਹਕੂਮਤ ਖਤਮ ਸ਼ਾਇਦ ਖਤਮ ਸ਼ਾਇਦ ਖਤਮ ਇਮਰਾਨ ਖਾਨ ਕਹਿੰਦੇ ਰਹਿੰਦੇ ਹਮੇਸ਼ਾ ਤਾਜ਼ਾ ਹੈ ਕਿ ਮੈਂ ਅਸਤੀਫਾ ਦੂੰਗਾ, ਗਵਰਨਮੈਂਟ ਛੋੜੂੰਗਾ, ਲੇਕਿਨ NRO ਨਹੀਂ ਦੂੰਗਾ। ਇਹ ਗੱਲ ਦੱਸਦੀ ਹੈ ਕਿ ਮਤਲਬ ਬਿਲਕੁਲ ਕੋਈ ਨਾ ਕੋਈ ਇਸ਼ੂ ਹੈ, ਵਰਨਾ ਕੋਈ ਜ਼ਰੂਰਤ ਨਹੀਂ ਹੈ। ਮਾਰਚ ਵੀ ਇੰਨਾ ਪਰੇ ਨਹੀਂ ਹੈ, ਮਾਰਚ ਵਿੱਚ ਵੀ ਹੋ ਸਕਦੇ ਨੇ। ਬਾਕੀ ਇਹ ਕਿ ਅਪੋਜੀਸ਼ਨ ਵਾਲੇ ਆਪਣੀ ਜ਼ਿੱਦ ਚ ਔਰ ਇਮਰਾਨ ਖਾਨ ਦੀ ਹਕੂਮਤ ਆਪਣੀ ਜਾਨ ਬਚਾਉਣ ਵਾਸਤੇ ਉਹ ਕੰਮ ਕਰਨੇ ਪੈਣਗੇ। ਮਤਲਬ ਇਹਨਾਂ ਨੂੰ ਬਾਇਦ ਨਹੀਂ, ਹਕੂਮਤ ਤਾਕਤਵਰ ਹੁੰਦੀ ਹੈ, ਸਿਟਿੰਗ ਗਵਰਨਮੈਂਟ ਹੁੰਦੀ ਹੈ, ਈਚ ਐਂਡ ਐਵਰੀਥਿੰਗ ਇਜ਼ ਵਿਦ ਦੈਮ। ਲੇਕਿਨ ਇਹ ਕਿ ਮਤਲਬ ਹਕੂਮਤ ਪ੍ਰੈਸ਼ਰ ਹੈ, ਹਕੂਮਤ ਤੇ ਪ੍ਰੈਸ਼ਰ ਹੈ। ਅੱਛਾ ਨਵਾਬ ਸਾਹਿਬ, ਅਸੀਂ ਵੇਖਿਆ ਕਿ ਮਾਜ਼ੀ ਦੇ ਜਿੰਨੇ ਵੀ ਸੈਨੇਟ ਇਲੈਕਸ਼ਨਸ ਹਨ, ਸਭ ਤੋਂ ਜ਼ਿਆਦਾ ਹਾਰਸ ਟ੍ਰੇਡਿੰਗ ਬਲੋਚਿਸਤਾਨ ਚ ਹੁੰਦੀ ਤੇ ਸਭ ਤੋਂ ਜ਼ਿਆਦਾ ਪੈਸਾ ਬਲੋਚਿਸਤਾਨ ਦੇ ਅੰਦਰ ਇਸਤੇਮਾਲ ਹੁੰਦਾ। ਜੇ ਗਵਰਨਮੈਂਟ ਜਿਹੜਾ ਤਰੀਕਾਕਾਰ ਨੂੰ ਤਬਦੀਲ ਕਰਨ ਦੀ ਗੱਲ ਕਰਦੀ, ਇੱਕ ਸ਼ੋਅ ਆਫ ਹੈਂਡ ਦੇ ਨਾਲ ਹੋਵੇ ਸੈਨੇਟ ਇਲੈਕਸ਼ਨ, ਇੱਕ ਤਾਂ ਅੱਛੀ ਗੱਲ ਹੈ, ਲੇਕਿਨ ਤੁਹਾਡੇ ਖਿਆਲ ਨਾਲ ਜੇ ਸ਼ੋਅ ਆਫ ਹੈਂਡ ਦੇ ਨਾਲ ਇਲੈਕਸ਼ਨ ਹੁੰਦੇ ਨੇ ਤੇ ਬਲੋਚਿਸਤਾਨ ਸੈਨੇਟਰਸ ਕੀ ਕਰਨਗੇ? ਉਹ ਕਿਸ ਤਰ੍ਹਾਂ ਆਪਣਾ ਸਿਲਸਿਲਾ ਚਲਾਉਣਗੇ? ਉਹ ਤੇ ਬੜੀ ਹੱਦ ਤੱਕ ਰਿਲਾਏ ਕਰਦੇ ਨੇ ਉਹਨਾਂ ਦਾ ਕਿ ਸਾਡਾ ਜਿਹੜਾ ਪਾਕਟ ਮਨੀ ਉਹ ਅੱਛੀ ਲੱਗ ਜਾਂਦੀ ਸੈਨੇਟ ਇਲੈਕਸ਼ਨ ਤੇ। ਹੈਦਰ ਖਾਨ ਇੰਜ ਹੈ ਕਿ ਮਤਲਬ ਬਾਰਨ ਅੱਲਾ ਬੜਾ ਹੈ ਵਾਲਾ ਦੇਸੀ ਨਾ ਵਾਲਾ, ਲੇਕਿਨ ਇਹ ਬਲੋਚਿਸਤਾਨ ਦੀ ਬਦਨਾਮੀ ਹੈ, ਬਦਬਖਤੀ ਹੈ, ਮੇ ਬਦਬਖਤੀ। ਲੇਕਿਨ ਇਹ ਮਸਲਾ ਇਹ ਹੈ ਕਿ ਇਹ ਸਾਰਾ ਬਦਬਖਤੀ ਹੈ, ਸਾਰੀ ਬਦਬਖਤੀ ਪੂਰੇ ਪਾਕਿਸਤਾਨ ਚ ਹੈ, ਲੇਕਿਨ ਬਲੋਚਿਸਤਾਨ ਦਾ ਮੈਂਬਰਸ਼ਿਪ ਜੋ ਹੈ ਉਹ ਕੰਮ ਹੈ, ਕੰਮ ਥਿਉਣ ਦੀ ਵਜ੍ਹਾ ਤੋਂ ਮਤਲਬ ਨਜ਼ਰ ਆਉਂਦਾ ਹੈ ਕਿ ਬਾਬਾ ਕਿਸ ਕਿਸ ਪੈਸਾ। ਨਵਾਬ ਸਾਹਿਬ, ਔਨ ਐਵਰੇਜ ਤੁਹਾਡਾ ਤੁਸੀਂ ਕਿਉਂਕਿ ਤੁਹਾਡੀ ਫੈਮਿਲੀ ਜਿਹੜੀ ਹੈ ਉਹਨੇ ਬੜੇ ਅਰਸੇ ਤੱਕ ਇੱਥੇ ਰੂਲ ਵੀ ਕੀਤਾ ਹੈ, ਤੁਸੀਂ ਇਲੈਕਸ਼ਨਸ ਵੀ ਜਿੱਤਦੇ ਰਹੇ ਹੋ, ਕੀ ਪਿਛਲੇ ਕੁਛ ਜਿਹੜੇ ਇਲੈਕਸ਼ਨਸ ਨੇ ਕਿੰਨਾ ਕੁ ਪੈਸਾ ਚੱਲਦਾ ਹੈ ਇੱਕ ਸੀਟ ਦੇ ਉੱਤੇ ਬਲੋਚਿਸਤਾਨ ਅਸੈਂਬਲੀ? ਐਵਰੇਜ ਮੈਂ ਕੋਈ ਐਗਜੈਕਟ ਫਿਗਰ ਨਹੀਂ ਕਹਿ ਰਿਹਾ, ਲੇਕਿਨ ਐਵਰੇਜ ਕਿੰਨੇ ਕੁ ਪੈਸੇ ਤੁਹਾਡੇ ਖਿਆਲ ਨਾਲ ਇੱਕ ਸੀਟ ਤੇ ਲੱਗਦੇ? ਕਰੋੜਾਂ ਦੀ ਗੱਲ ਕਰੋੜ 10 ਪਲੱਸ ਕਿ ਲੈਸ ਦੈਨ 10? ਯੈਸ, ਇਟ ਇਜ਼ ਇਨ ਟੂ ਫਿਗਰਸ। ਓਕੇ, ਇਹ ਜੀ ਇਨ ਟੂ ਫਿਗਰਸ। ਮੈਨੂੰ ਇਹ ਵੀ ਮਾਲੂਮ ਹੈ ਕਿ ਇੱਕ ਜ਼ਮਾਨਾ ਆਈ ਥਿੰਕ 2 or 3 ਇਲੈਕਸ਼ਨਸ ਬਿਫੋਰ ਇੱਕ MP MLA ਸਾਹਿਬ ਇੱਕ ਮੈਂਬਰ ਸਾਹਿਬ ਪੈਸੇ ਕਾਫੀ ਜ਼ਿਆਦਾ ਸਨ ਤੇ ਉਹ ਇੱਕ ਐਕਸਟਰਾ MP ਵੀ ਕੀਤਾ, ਕਿਉਂਕਿ ਹੋ ਸਕਦਾ ਹੈ ਕਿ ਵੋਟ ਖਰਾਬ ਹੋ ਜਾਵੇ ਤੇ ਮਤਲਬ ਮੇਰਾ ਮਾਮਲਾ ਖਰਾਬ ਨਾ ਹੋ। ਪੈਸਾ ਕਾਫੀ ਇੱਕ ਕੰਪਲੀਟ ਸੀਟ ਡਬਲ ਫਿਗਰ ਤੇ ਚਲ ਜਾਂਦੀ ਕਿ ਇੱਕ ਵੋਟ ਡਬਲ ਫਿਗਰ ਤੇ ਜਾਂਦਾ? ਨਹੀਂ, ਇੱਕ ਵੋਟ ਜਾਂਦਾ ਜੀ, ਡਬਲ ਫਿਗਰ, ਸਿੰਗਲ ਵੋਟ ਡਬਲ ਫਿਗਰ ਤੇ ਚਲਾ ਜਾਂਦਾ? ਬਿਲਕੁਲ ਬਿਲਕੁਲ ਜੀ, ਮਾਰਕੀਟ ਇਸਕਾ ਥੋੜੇ ਜਿਹੇ ਪੈਸੇ ਲਾ ਕੇ ਤੁਸੀਂ ਵੀ ਫਿਰ ਐਤਕੀ ਸੈਨੇਟਰ ਬਣ ਜਾਓ। ਮੇਰੇ ਕੋਲ ਪੈਸੇ ਕਿੱਥੇ ਨੇ ਯਾਰ? ਅੱਛਾ, ਗੱਲ ਮਸਲਾ ਪੈਸੇ ਦਾ, ਮਤਲਬ ਕਿ ਬਲੋਚਿਸਤਾਨ ਦੇ ਅੰਦਰ ਤੁਸੀਂ
ਤੁਸੀਂ ਸਿਆਸਤ ਇਹ ਕਰਨੀ ਹੈ ਤਾਂ ਤੁਹਾਡੇ ਕੋਲ ਤੁਹਾਡੀ ਜੇਬ 'ਚ ਵਾਫਰ ਪੈਸਾ ਹੋਣਾ ਚਾਹੀਦਾ, ਫਿਰ ਹੀ ਤੁਸੀਂ ਸਿਆਸਤ ਕਰ ਸਕਦੇ ਹੋ। ਇਸ਼ੂਜ਼ ਤੇ ਤੁਸੀਂ ਗੱਲ ਕਰਦੇ ਹੋ, ਤੁਸੀਂ ਆਈਡੀਓਲੋਜੀ ਤੇ ਗੱਲ ਕਰਦੇ ਹੋ, ਫਿਰ ਤੁਸੀਂ ਸਿਆਸਤ ਨਹੀਂ ਕਰ ਸਕਦੇ। ਮੈਂ ਸਿਆਸਤ ਕਰ ਰਿਹਾ, ਮਤਲਬ ਕਮ ਅਜ਼ ਕਮ ਮੈਂ ਆਪਣੀ ਆਪਣੀ ਗੱਲ ਕਹਿ ਰਹਿੰਦਾ ਨਾ, ਮੈਂ ਆਪਣੀ ਗੱਲ ਕਹਿ ਰਹਿੰਦਾ। ਮਤਲਬ ਇਹ ਕਿ ਮਤਲਬ ਮੇਰੀ ਸਿਆਸਤ ਵੱਖਰੀ ਹੈ। ਮੈਂ ਹਕੂਮਤ ਕੀਤੀ, ਮੇਰੇ ਫਾਦਰ ਹਕੂਮਤ ਕੀਤੀ, ਮੈਂ ਬਗੈਰ ਵਜ਼ੀਰ ਬਲੋਚਿਸਤਾਨ ਦੇ ਹਾਲਾਤ ਬਰਾਬਰ ਕੀਤੇ, ਮੈਂ ਇਲੈਕਸ਼ਨ ਕਰਵਾਏ, ਭਲੇ ਖਰਾਬ ਇਲੈਕਸ਼ਨ ਲੇਕਿਨ ਬਹਰਹਾਲ ਮੈਂ ਇਲੈਕਸ਼ਨ ਕਰਵਾਏ। ਮੈਨੂੰ ਆਪਣੀ ਪਿਓ ਦੀ ਪਾਰਟੀ ਮੈਨੂੰ ਨਹੀਂ ਚਾਹੀਦੀ ਹੈ, ਮੇਰੀ ਮੈਨੂੰ ਆਪਣੀ ਇਲਾਕਾਈ ਜ਼ਬਾਨ ਦੀ, ਮੈਂ ਪਸ਼ਤੂਨ ਹਾਂ, ਮੈਨੂੰ ਪਸ਼ਤੂਨ ਨਹੀਂ ਚਾਹੀਦੇ। ਤੁਹਾਨੂੰ ਤਾਂ ਪਸ਼ਤੂਨ ਕਹਿੰਦੇ ਸਨ ਕਿ ਤੁਸੀਂ ਨੂਨ ਲੀਗ ਜੁਆਇਨ ਕਰ ਲਓ, ਤੁਹਾਨੂੰ ਸੈਨੇਟਰ ਬਣਾ ਦੇਣਗੇ। ਕੀ ਮੈਨੂੰ ਮੈਨੂੰ ਪਸ਼ਤੂਨ ਲੀਡਰ, ਵੱਡੇ ਲੀਡਰ ਨੇ ਮੈਨੂੰ ਕਿਹਾ ਸੀ ਮਤਲਬ ਤੁਸੀਂ ਨੂਨ ਲੀਗ ਜੁਆਇਨ ਕਰੋ, ਤੁਹਾਨੂੰ ਸੈਨੇਟਰ ਬਣਾਉਣਗੇ, ਠੀਕ ਹੈ। ਲੇਕਿਨ ਉਹੀ ਪਸ਼ਤੂਨ ਲੀਡਰ ਉਹ ਤਾਂ ਲੋਰੀਆਂ ਨਾਲ ਵੀ ਮੱਥਾ ਲਾ ਕੇ ਬੈਠੇ ਹੋਏ। ਬਸ ਜੀ ਕਿਆ ਕੀ ਕਰੀਏ, ਪਾਕਿਸਤਾਨੀ ਸਿਆਸਤ ਤੇ ਲਾਹੌਰੀ ਤੋਂ ਬਾਦਸ਼ਾਹ ਹੈ ਨਾ। ਇਹ ਮੱਥਾ ਉਹ ਉਸ ਵਕਤ ਹੀ ਲਾਇਆ ਜੇ ਵਕਤ ਨਵਾਜ਼ ਸ਼ਰੀਫ ਲੋਰੀਏ ਵਿਚਾਰੇ, ਕਿਤੇ ਲੋਰੀਏ ਵਿਚਾਰੇ ਲੋਕ ਨੇ ਸਾਰੇ ਦੇਖੋ ਨਾ, ਹੁਣ ਅਸੀਂ ਲਾਹੌਰ ਚ ਵੀ ਬਲੋਚ ਲਿਆ ਕੇ ਬਿਠਾਇਆ ਹੋਇਆ ਹੈ, ਭਾਵੇਂ ਉਹ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਦੈਟਸ ਅਨਦਰ ਥਿੰਗ। ਲੇਕਿਨ ਬਾਹਰ ਹਾਲ ਅਸੀਂ ਬਿਠਾਇਆ ਲੋਰੀਏ ਤੇ ਸ਼ਰੀਫ ਆਦਮੀ ਨੇ, ਅਸੀਂ ਤਾਂ ਸਾਰਿਆਂ ਨੂੰ ਐਕਸੈਪਟ ਕਰ ਲੈਣੇ, ਅਬਜ਼ਰਵ ਵੀ ਕਰ ਲੈਣੇ ਚੇਤੀ ਚੀਜ਼ਾਂ। ਮਤਲਬ ਬਿਲਕੁਲ ਹਕੀਕਤ ਹੈ ਕਿ ਮੈਂ ਕਹਿਣਾ ਵਾ ਕਿ ਮਤਲਬ ਨਵਾਜ਼ ਸ਼ਰੀਫ ਜੀ ਦੀ ਮੌਜੂਦਗੀ ਵਿੱਚ ਔਰ ਬੀਬੀ ਮਰਿਯਮ ਨਵਾਜ਼ ਦੀ ਮੌਜੂਦਗੀ ਵਿੱਚ ਦੋ ਜਲਸੇ ਹੋਏ ਕੋਇਟਾ ਵਿੱਚ। ਉੱਥੇ ਮੋਹਤਰਮ ਤਕਰੀਰ ਵਿੱਚ ਆਖਿਆ ਕਿਆ ਕਿ ਉਹ ਪਸ਼ਤੂਨ ਜਿਹੜਾ ਨਵਾਜ਼ ਸ਼ਰੀਫ ਤੋਂ ਨਹੀਂ ਬਣਦਾ, ਉਹ ਪਸ਼ਤੂਨ ਜਿਹੜਾ ਜਮਹੂਰੀਅਤ ਤੋਂ ਨਹੀਂ ਬਣਦਾ, ਉਹ ਬੜਾ ਬੇਗੈਰਤ ਹੈ ਪਸ਼ਤੂਨ। ਉਹ ਗੱਲ ਨਹੀਂ ਆ ਕਿ ਆਖਦਾ ਇਹਨੂੰ ਕਿ ਬਾਬਾ ਪਲੀਜ਼ ਟੇਕ ਕੇਅਰ ਖਾਨ ਸਾਹਿਬ, ਪਸ਼ਤੂਨ ਬੇਗਰਤ ਨਹੀਂ ਹੁੰਦਾ, ਹਰੇਕ ਦੀ ਆਪਣੀ ਮਰਜ਼ੀ ਹੈ, ਜਿਵੇਂ ਇਹਦੀ ਆਪਣੀ ਮਰਜ਼ੀ ਸੀ, ਠੀਕ ਹੈ ਨਾ ਸਰ। ਸਰ ਇਹ ਗੱਲ ਕਿਹਨੇ ਕੀਤੀ ਕਿ ਜਿਹੜਾ ਨਵਾਜ਼ ਸ਼ਰੀਫ ਤੋਂ ਪਸ਼ਤੂਨ ਨਹੀਂ ਮੰਨਦਾ ਉਹ ਬੇਗੈਰਤ ਹੈਗਾ? ਉਹਨੇ ਆਖਿਆ ਕਿ ਜਿਹੜਾ ਨਵਾਜ਼ ਸ਼ਰੀਫ ਨੂੰ ਔਰ ਜਮਹੂਰੀਅਤ ਨੂੰ ਪਸ਼ਤੂਨ ਨਹੀਂ ਮੰਨਦਾ, ਜਿਹੜਾ ਪਸ਼ਤੂਨ ਨਵਾਜ਼ ਸ਼ਰੀਫ ਨੂੰ ਔਰ ਜਮਹੂਰੀਅਤ ਨੂੰ ਨਹੀਂ ਮੰਨਦਾ, ਉਹ ਬੜਾ ਬੇਗੈਰਤ ਪਸ਼ਤੂਨ ਹੈ। ਅੱਛਾ, ਮਰਿਯਮ ਨਵਾਜ਼ ਦੀ ਮੌਜੂਦਗੀ ਵਿੱਚ ਵੀ ਇਹੋ ਹੀ ਮਤਲਬ ਬਿਆਨੀਆ ਹਾਂ, ਮਤਲਬ ਕਿ ਮੈਂ ਵੀ ਪਸ਼ੂ ਨਾ, ਮੈਂ ਬੜਾ ਮਤਲਬ ਉਹਨਾਂ ਦੀ ਜ਼ਬਾਨ ਵਿੱਚ ਮੈਂ ਬੇਗੈਰਤ ਹੋ ਗਿਆ ਨਾ ਜੀ। ਮੇਰਾ ਮਤਲਬ ਮਸਲਾ ਇਹ ਹੈ ਨਾ, ਲਾਹੌਰੀਆ ਨੂੰ ਉਸ ਵਕਤ ਦੀ ਗੱਲ ਕਰਨ ਚਾਹੀਏ ਜੀ ਕਿ ਬਾਬਾ ਮਹਿਮੂਦ ਖਾਨ ਸਾਹਿਬ ਇਹ ਬਾਤ ਬਾਤ ਕਰੇ, ਪਸ਼ਤੂਨ ਕੋ ਗਾਲੀ ਮਤ ਦੇ, ਜਮਹੂਰੀਅਤ ਬਿਲਕੁਲ ਠੀਕ ਹੈ, ਜਮਹੂਰੀਅਤ ਬਿਹਤਰੀਨ ਹੈ, ਸਹੀ ਹੈ, ਫਰਸਟ ਕਲਾਸ ਹੈ, ਲੇਕਿਨ ਪੰਜਾਬੀ ਦੀ ਵਜ੍ਹਾ ਨਾਲ ਤੁਸੀਂ ਆਪਣੇ ਬਿਰਾਦਰੀ ਨੂੰ ਗੱਲਾਂ ਨਾ ਕਰੋ, ਠੀਕ ਹੈ ਸਰ। ਕੋਈ ਸਿਆਸੀ ਹੋਕਸ, ਨਥਿੰਗ ਐਲਸ। ਅੱਛਾ ਨਵਾਬ ਸਾਹਿਬ, ਹੁਣ ਐਂਡ ਤੇ ਥੋੜੀ ਜਿਹੀ ਹੁਣ ਗੱਲ ਕਰ ਲਈ ਪਾਕਿਸਤਾਨ ਪੀਪਲਸ ਪਾਰਟੀ ਦੀ, ਸਿੰਧ ਵਿੱਚ ਗਵਰਨਮੈਂਟ ਹੈਗੀ ਹੈ, ਤੇ ਹੁਣ ਜਿਹੜਾ ਅਸਤੀਫਿਆਂ ਦੀ ਗੱਲ ਹੈ, ਫਿਲਹਾਲ ਤੇ ਅਸਤੀਫੇ ਜਮ੍ਹਾਂ ਹੋ ਰਹੇ ਨੇ, ਲੇਕਿਨ ਤੁਹਾਨੂੰ ਵੀ ਪਤਾ ਹੈ ਕਿ ਉਹ ਐਕਸੈਪਟ ਉਹਦੇ ਹੋਣ ਦਾ ਇੱਕ ਆਪਣਾ ਇੱਕ ਤਰੀਕਾਕਾਰ ਹੈਗਾ। ਪੀਪਲਸ ਪਾਰਟੀ ਸਿਰਫ ਪ੍ਰੈਸ਼ਰ ਪਾਉਣ ਦੀ ਹੱਦ ਤੱਕ ਕਿ ਅਸਤੀਫੇ ਦੇ ਰਹੀ ਹੈ, ਜਾਂ ਤੁਹਾਡੇ ਖਿਆਲ 'ਚ PDM ਡਿਸਾਈਡ ਕਰਦੀ ਹੈ ਕਿ ਨਹੀਂ ਦਿਸ ਇਜ਼ ਹਾਈ ਟਾਈਮ ਨਾਓ, ਹੁਣ ਅਸੀਂ ਰਿਜ਼ਾਈਨ ਕਰਾਂਗੇ, ਤੇ ਰਿਜ਼ਾਈਨ ਕਰਨ ਤੋਂ ਬਾਅਦ ਫਿਰ ਅਸੀਂ ਪਬਲਿਕ 'ਚ ਜਾ ਕੇ ਅਸੀਂ ਐਂਟੀ ਗਵਰਨਮੈਂਟ ਕੈਂਪੇਨ ਨੂੰ ਬੂਸਟ ਅਪ ਕਰਾਂਗੇ। ਤੁਹਾਡੇ ਖਿਆਲ 'ਚ ਪੀਪਲਸ ਪਾਰਟੀ ਇਸ ਹੱਦ ਤੱਕ ਜਾਏਗੀ, ਜਾਂ ਜਦੋਂ ਇਸ ਹੱਦ ਤੱਕ PDM ਡਿਸੀਜਨ ਲੈ ਲਏਗੀ, ਪੀਪਲਸ ਪਾਰਟੀ ਆਪਣੀ ਰਾਮ ਵੱਖ ਕਰ ਲਏਗੀ? ਕਿਉਂਕਿ ਤੁਸੀਂ ਅੱਜ ਕੱਲ੍ਹ ਕਰਾਚੀ ਬੈਠੇ ਹੋਏ ਹੋ, ਤੇ ਮੇਲ ਮੁਲਾਕਾਤਾਂ ਦਾ ਸਿਲਸਿਲਾ ਵੀ ਜਾਰੀ ਹੈ ਤੁਹਾਡਾ, ਤੇ ਤੁਹਾਡੀ ਕੀ ਆਬਜ਼ਰਵੇਸ਼ਨ ਹੈ, ਤੁਸੀਂ ਕੀ ਰੀਡ ਕਰ ਰਹੇ ਹੋ, ਤੇ ਪੀਪਲਸ ਪਾਰਟੀ ਦੀ ਕੀ ਪਲਸ ਹੈਗੀ? ਮੇਰਾ ਖਿਆਲ ਹੈ ਰਿਆਤ ਖਾਨ, ਮੇਰੀ ਆਪਣੀ ਰਾਏ ਵੀ ਇਹੋ ਹੈ ਕਿ ਸਿਆਸਤ ਇੱਕ ਅਜੀਬ ਰਾਹ ਤੇ ਚੱਲਣ ਲੱਗੀ ਹੈ, ਇੱਕ ਅਜੀਬ ਰਾਹ ਤੇ ਚੱਲਣ ਲੱਗੀ ਹੈ। ਮਾਲੂਮ ਨਹੀਂ ਹੁੰਦਾ ਪਿਆ ਕਿ ਕਿਹੜਾ ਸਹੀ ਆਖਦਾ ਹੈ, ਕਿਹੜਾ ਕਿਹੜਾ ਗਲਤ ਆਖਦਾ ਪਿਆ, ਠੀਕ ਹੈ ਜੀ। ਮਸਲਾ ਇਹ ਕਿ ਪੀਪਲਸ ਪਾਰਟੀ ਇੱਕ ਵੱਡੀ ਪਾਰਟੀ ਹੈ, ਹਕੂਮਤ ਕੀਤੀ ਹੈ, ਮਤਲਬ ਪੀਪਲਸ ਪਾਰਟੀ ਦੇ ਇੱਕ ਕਿਆ ਕਹਿੰਦੇ ਆਪਣਾ ਆਪਣਾ ਇੱਕ ਰੋਲ ਹੈ। ਮਾਸ਼ਾਅੱਲਾ, ਭੁੱਟੋ ਸਾਹਿਬ ਦੀ ਕੁਰਬਾਨੀ, ਉਹਦੇ ਖਾਨਦਾਨ ਦੀ ਕੁਰਬਾਨੀ, ਬਾਹਰ ਅੱਜ ਕੱਲ੍ਹ ਦਾ ਮਾਮਲਾ ਹੈ, ਕਾਰਪੋਰੇਟ ਪੋਲੀਟਿਕਸ ਹੈ, ਕਾਰਪੋਰੇਸ਼ਨ ਸਟਾਈਲ ਹੈ, ਤੋ ਮਸਲਾ
ਆਉਂਦਾ ਹੈ ਤੇ ਉਹਦੇ ਉੱਥੇ ਬ੍ਰੇਨਸਟਾਰਮਿੰਗ ਕਰਦੇ ਨੇ, ਗੱਪਸ਼ਪ ਕਰਦੇ ਨੇ, ਲੇਕਿਨ ਬਹਰਹਾਲ ਮੇਰਾ ਅੰਦਾਜ਼ਾ ਹੈ ਕਿ ਮਤਲਬ ਇਹ ਬਿਲਕੁਲ ਯਕਸੂ ਨਹੀਂ ਹੁੰਦਾ ਇੰਟਰਨਲੀ, ਦੇ ਹੈਵ ਗੋਟ ਦੇਅਰ ਓਨ ਆਈਡੀਆਜ਼, ਹਰ ਕੋਈ ਚਾਹੀਦਾ ਕਿ ਮੈਨੂੰ ਕੋਈ ਨਾ ਕੋਈ ਰਸਤਾ ਮਿਲੇ। ਇਹਨਾਂ ਦੇ ਵਿੱਚ ਪ੍ਰੋਪਰਟੀ ਪਰਪਸ ਦੀ ਸਿੰਸੀਅਰਟੀ ਨਹੀਂ ਹੈ ਪੂਰੀ, ਅਗਰ ਉਹ ਪੂਰੀ ਥੀ ਵੇ ਦੇ ਪਿੱਛੇ ਤੇ ਠੀਕ ਹੋਣਾ। ਸਿਆਸਤ ਤੇ ਬਹੁਤ ਹੀ ਆਸਾਨ ਹੈ, ਬਹੁਤ ਹੀ ਆਸਾਨ ਹੈ, ਇਫ ਦੇ ਮੀਨ ਦੇ ਸ਼ੁੱਡ ਗੋ ਅਬਾਊਟ ਦਾ ਨੋਰਮਸ ਆਫ ਦਾ ਪੋਲਿਟਿਕਸ। ਇਹਨਾਂ ਦੀ ਮਰਜ਼ੀ ਆਪਣੀ ਜ਼ਾਤੀ ਹੈ, ਹਰ ਕੋਈ ਚਾਹੁੰਦਾ ਹੈ ਕਿ ਮੈਂ ਆਪਣੀ ਕੋਸ਼ਿਸ਼ ਕਰਾਂ ਆਪਣੇ ਵਾਸਤੇ ਕੁਛ ਕੁਛ ਲੈ ਲਵਾਂ, ਕੋਸ਼ਿਸ਼ ਹੋਈ ਹੈ ਔਰ ਮੈਂ ਨਹੀਂ ਵੇਖਦਾ ਕਿ ਇਹ ਅੰਜਾਮ ਤੋਂ ਵੀ ਪਹੁੰਚਣਗੇ ਜੀ। ਬਿਲਕੁਲ ਠੀਕ ਨਵਾਬ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਇੱਕ ਮੈਨੂੰ ਦਿੱਤਾ, ਤੇ ਮੈਨੂੰ ਪਤਾ ਕਿ ਤੁਹਾਨੂੰ ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀ, ਲੇਕਿਨ ਤੁਸੀਂ ਕੋਸ਼ਿਸ਼ ਕੀਤੀ, ਇੱਕ ਅੱਛੀ ਮਜ਼ੇਦਾਰ ਕੋਸ਼ਿਸ਼ ਕੀਤੀ, ਤੁਸੀਂ ਪੰਜਾਬੀ ਚ ਗੱਲ ਕਰਨ ਦੀ, ਤੇ ਪੰਜਾਬੀਆਂ ਦਾ ਦਿਲ ਵੀ ਨਿਕਲਿਆ। ਜਿਹੜੇ ਜਿਹੜੇ ਪੰਜਾਬੀ ਗੱਲ ਨਹੀਂ ਕੀਤੀ ਇਹਦੇ ਪਿੱਛੇ ਮੇਰੀ, ਮੈਂ ਹਮੇਸ਼ਾ ਆਖਣਾ ਕਿ ਮਤਲਬ ਮੇਰੀ ਪੰਜਾਬੀ ਥੋੜੀ ਸੀ ਰਸਟਡ ਹੈ, ਥੋੜੀ ਸੀ ਰਸਟਡ ਹੈ, ਸਭ ਕਰਾਚੀ ਬੈਠੇ ਹੋ ਨਾ, ਇਸ ਕਰਕੇ ਹੁਣ ਉੱਥੇ ਸਾਬਣ ਨੀ ਫਿਰ ਰਿਹਾ। ਤੁਸੀਂ ਲਾਹੌਰ ਤਸ਼ਰੀਫ ਲਿਆਓ, ਇਨਸ਼ਾਅੱਲਾ ਤੁਸੀਂ ਕਮਰੇ ਵਿੱਚ ਆ ਰਹੇ ਹੋ ਲਾਹੌਰ, ਤੇ ਫਿਰ ਅਸੀਂ ਇਹ ਜਿਹੜੀ ਰਸਟ ਹੈਗੀ ਇਹਨੂੰ ਇਨਸ਼ਾਅੱਲਾ ਰਿਮੂਵ ਕਰ ਦਾਂਗੇ। ਤੇ ਅਗੇਨ ਥੈਂਕ ਯੂ ਵੈਰੀ ਮਚ, ਤੁਸੀਂ ਕੀਮਤੀ ਵਕਤ ਆਪਣਾ ਦਿੱਤਾ, ਤੇ ਬਾਕੀ ਤੁਹਾਡਾ ਜਿਹੜਾ ਇਲਾਜ ਚੜ ਰਿਹਾ, ਅੱਲਾ ਪਾਕ ਤੁਹਾਨੂੰ ਜਲਦੀ ਸਿਹਤ ਦੇਣ, ਤੇ ਤੁਸੀਂ ਜਲਦੀ ਲਾਹੌਰ ਤਸ਼ਰੀਫ ਲਿਆਓ, ਤੇ ਫਿਰ ਇਨਸ਼ਾਅੱਲਾ ਹੋਰ ਸੈਟਿੰਗਸ ਵੀ ਕਰਾਂਗੇ। ਬਾਕੀ ਇਨਸ਼ਾਅੱਲਾ ਕਮਿੰਗ ਡੇਜ਼ ਦੇ ਅੰਦਰ ਨਵਾਬ ਸਾਹਿਬ ਦੇ ਨਾਲ ਹੋਰ ਸੈਸ਼ਨਸ ਵੀ ਰੱਖਾਂਗੇ, ਖਾਸ ਤੌਰ ਤੇ ਸੈਨੇਟ ਇਲੈਕਸ਼ਨਸ ਦੇ ਉੱਤੇ। ਅੱਜ ਤੇ ਦੋ ਤਿੰਨ ਇਸ਼ੂ ਸਨ, ਅਸੀਂ ਸਪੈਸੀਫਿਕਲੀ ਬਲੋਚਿਸਤਾਨ ਦੇ ਅੰਦਰ ਜਿਹੜੇ ਸੈਨੇਟ ਇਲੈਕਸ਼ਨਸ ਨੇ ਉਹਨਾਂ ਨੂੰ ਵੀ ਡਿਸਕਸ ਕਰਾਂਗੇ ਕਿਸੇ ਦਿਨ, ਕਿ ਤਰੀਕਾਕਾਰ ਕੀ ਹੁੰਦਾ, ਕਿਤਨੇ ਵੋਟਸ ਦਰਕਾਰ ਹੁੰਦੇ ਨੇ, ਤੇ ਬਾਕੀ ਕਿੰਨੇ 'ਚ ਵੋਟ ਵਿਕਦਾ, ਇਹ ਵੀ ਅਸੀਂ ਪੁੱਛਾਂਗੇ। ਅੱਜ ਤਾਂ ਅਸੀਂ ਰਫ ਰਫ ਫਿਗਰਸ ਲਏ ਨਾ, ਫਿਰ ਥੋੜ੍ਹਾ ਜਿਹਾ ਨਵਾਬ ਸਾਹਿਬ ਨੂੰ ਥੋੜ੍ਹਾ ਜਿਹਾ ਹੋਰ ਇਹਨਾਂ ਕੋਲ ਇਨਫੋਰਮੇਸ਼ਨ ਲਵਾਂਗੇ, ਕਿਉਂਕਿ ਇਹਨਾਂ ਦੀ ਫੈਮਿਲੀ ਦੀ ਇੱਕ ਅੱਛੀ ਹਿਸਟਰੀ ਹੈ ਬਲੋਚਿਸਤਾਨ ਦੇ ਅੰਦਰ। ਇਹਨਾਂ ਦੇ ਵਾਲਿਦ ਸਾਹਿਬ ਸਪੀਕਰ ਰਹੇ, ਸੀਐਮ ਰਹੇ, ਨਵਾਬ ਸਾਹਿਬ ਮਿਨਿਸਟਰ ਰਹੇ, ਫਿਰ ਨਵਾਬ ਸਾਹਿਬ ਚੀਫ ਮਿਨਿਸਟਰ ਰਹੇ ਬਾਅਦ ਚੋਂ, ਤੇ ਸਮਝਦੇ ਨੇ ਬਲੋਚਿਸਤਾਨ ਦੇ ਹਾਲਾਤ ਨੂੰ, ਉੱਥੇ ਦੀ ਸਿਆਸਤ ਨੂੰ, ਤੇ ਉਹਦੇ ਤੇ ਵੀ ਨਵਾਬ ਸਾਹਿਬ ਦਾ ਜਿਹੜਾ ਤਜ਼ੀਆ, ਇਹਨਾਂ ਦੀ ਆਬਜ਼ਰਵੇਸ਼ਨ ਹੈ, ਉਹ ਵੀ ਸਾਰੀ ਇਨਸ਼ਾਅੱਲਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਦੇ ਪ੍ਰੋਗਰਾਮ 'ਚ। ਮੈਨੂੰ ਤੇ ਨਵਾਬ ਸਾਹਿਬ ਦੋਵਾਂ ਨੂੰ ਤੁਹਾਨੂੰ ਇਜਾਜ਼ਤ ਦੇਵੋ। ਅੱਲਾ ਹਾਫਿਜ਼। ਅੱਲਾ ਹਾਫਿਜ਼।